ਮਿੱਤਰੋ ਕੀ ਹਾਲ ਚਾਲ। ਵਲੌਗ ਤਾਂ ਨਹੀਂ ਕਵਾਂਗੇ, ਇਹਨੂੰ ਥੋੜੀ ਜਿਹੀ ਕਲਿੱਪ ਦਿਖਾ ਦਿੰਨਾ ਕਿਉਂਕਿ ਲੋਕੀ ਕਹਿੰਦੇ ਕਿ ਮਤਲਬ ਸਨੋ ਸਟਰੋਮ ਜਾਂ ਕੁਝ ਵੀ ਹੈ, ਜਿਵੇਂ ਸਨੋ ਸਟਰੋਮ ਜਾਂ ਕੁਝ ਵੀ ਆਂਦਾ ਕੀ ਪ੍ਰੀਕਾਸ਼ਨਸ ਹੋ ਸਕਦੇ ਆ, ਕਿੱਦਾਂ ਆਪਾਂ ਨੂੰ ਡਰਾਈਵ ਕਰਨਾ ਚਾਹੀਦਾ ਹਨਾ। ਤੇ ਹੁਣ ਜਿਵੇਂ ਸਨੋ ਸਟਰੋਮ ਸਟਾਰਟ ਹੋਇਆ ਜਸਟ ਬੇਸਿਕਲੀ ਹੁਣ ਤੁਸੀਂ ਦੇਖ ਸਕਦੇ ਹੋ ਮਾੜਾ ਮਾੜਾ ਜਿਹੜੀ ਹੈ ਸਨੋ ਆ ਨਾ, ਇਹ ਦਿਖਦੀ ਪਾਊਡਰ ਆ ਬਟ ਇਹਦੇ ਟਾਇਰ ਬਹੁਤ ਜ਼ਿਆਦਾ ਸਲਿੱਪ ਕਰਦੇ ਆ। ਬਲੈਕ ਆਈਸ ਤਾਂ ਚਲੋ ਵੱਖਰੀ ਹੀ ਚੀਜ਼ ਹੈ ਪਰ ਇਹ ਤੇ ਬਹੁਤ ਜ਼ਿਆਦਾ ਸਲਿੱਪ ਕਰਦੇ ਆ ਤੇ ਬਹੁਤ ਹੀ ਸੋਹਣਾ ਵੈਦਰ ਹੈ। ਆਪਾਂ ਕੰਮ ਤੇ ਆਂ ਅੱਜ ਤੇ ਨਜ਼ਾਰਾ ਆਉਣ ਡਿਆ ਬਟ ਠੀਕ ਹੈ, ਨਜ਼ਾਰੇ ਦੇ ਨਾਲ ਨਾਲ ਇਹ ਸਜ਼ਾ ਵੀ ਬਣ ਸਕਦੀ ਹੈ, ਇਸ ਕਰਕੇ ਤੁਸੀਂ ਸਾਰੇ ਆਪਣਾ ਸੇਫਲੀ ਡਰਾਈਵ ਕਰਿਆ ਕਰੋ ਹਨਾ। ਤੇ ਹੁਣ ਦੇਖ ਸਕਦੇ ਹੋ ਜਿਵੇਂ ਕੱਪੜੇ ਆਪਣੇ ਵਾਟਰਪ੍ਰੂਫ ਹੋਣੇ ਚਾਹੀਦੇ ਆ, ਬੂਟ ਆਪਣੇ ਸਨੋ ਬੂਟ ਹੋਣੇ ਚਾਹੀਦੇ ਹੈ ਨਾ। ਇਸ ਕਰਕੇ ਬਹੁਤ ਹੀ ਧਿਆਨ ਨਾਲ ਬਾਕੀ ਕਲਿੱਪਸ ਐਡ ਕਰ ਦੂੰਗਾ, ਤੁਸੀਂ ਇੰਜੋਏ ਕਰਿਓ। ਤੇ ਜਿੰਨਾ 5 ਤੋਂ 7 ਸੈਂਟੀਮੀਟਰ ਤੇ ਕਹੀ ਹੈ ਐਕੂਮਲਾਈਜੇਸ਼ਨ, ਤੇ ਬਾਕੀ ਦੇਖਦੇ ਹਾਂ ਕਿੰਨੀ ਕੁ ਪੈਂਦੀ ਆ। ਤੇ ਬਾਕੀ ਸਿਰਾ ਆ, ਆਪਾਂ ਚੱਲਦੇ ਹਾਂ, ਗੱਡੀ 'ਚ ਹੀਟ ਚੱਲਣ ਡਈ ਆ ਤੇ ਜਾ ਕੇ ਦੇਖਦੇ ਹਾਂ ਕਿੱਦਾਂ ਗੱਲ ਬਣਦੀ ਹੈ, ਨਜ਼ਾਰੇ ਲੈਂਦੇ ਆ ਫਿਰ ਘਰੇ ਜਾ ਕੇ। ਓਕੇ, ਮਿਲਦੇ ਆ ਤੁਹਾਨੂੰ ਕਲਿੱਪਸ ਦੇ ਵਿੱਚ। ਆ ਮਾੜਾ ਮੋਟਾ ਤੁਸੀਂ ਦੇਖ ਸਕਦੇ ਹੋ ਕਿ ਵਧੀਆ ਵੈਦਰ ਹੋ ਗਿਆ ਹਨਾ। ਤੇ ਕਾਫੀ ਦੇਖੋ ਹੁਣ ਜਿਵੇਂ ਗੱਡੀ ਆ ਰਹੀ ਹੈ, ਇਹਨਾਂ ਨੂੰ ਪਹਿਲਾਂ ਹੀ ਜਿਵੇਂ ਸਟਾਪ ਸਾਈਨ ਆ ਅੱਗੇ ਤੇ ਆਪਾਂ ਨੂੰ ਪਹਿਲਾਂ ਹੀ ਆਪਣੇ ਆਪ ਨੂੰ ਪ੍ਰੀਪੇਅਰ ਕਰਕੇ ਰੱਖਣਾ ਪੈਂਦਾ ਕਿ ਕਿਵੇਂ ਆਪਾਂ ਕਰਨਾ ਹਨਾ। ਕਿ ਸਟਾਪ ਜਿੱਦਾਂ ਪਹਿਲਾਂ ਹੀ ਆਪਣਾ ਗੇਅਰ ਛੋਟਾ ਕਰ ਲਓ, ਇੰਜਨ ਬ੍ਰੇਕਿੰਗ ਯੂਜ਼ ਕਰ ਲਓ, ਇਦਾਂ ਕਰਕੇ ਥੋੜਾ ਪ੍ਰੀਪੇਅਰਡ ਹੋਣਾ ਪੈਂਦਾ ਹੈ। ਇਦਾਂ ਨਹੀਂ ਕਿ ਤੁਸੀਂ ਫੱਟੇ ਚੱਕੇ ਹਨਾ। ਓਕੇ, ਦਿਖਾਉਂਦੇ ਆ ਤੁਹਾਨੂੰ ਵਧੀਆ। ਜਿਵੇਂ ਹੁਣ ਇੱਥੇ ਆਪਣੀ ਗੱਡੀਆਂ ਹਨਾ, ਆਪਣੇ ਅੱਗੇ ਸ਼ੀਸ਼ਿਆਂ 'ਚ ਚਲੋ ਡੀਫਰੋਸਟ ਹੁੰਦਾ ਹੀ ਆ ਹਨਾ। ਇੱਥੇ ਪਰ ਆਪਾਂ ਨੂੰ ਨਾ ਸਾਈਡ ਵਿਊ ਮਿਰਰ 'ਚ ਵੀ ਮਿਲਦਾ ਕਿ ਦੇਖੋ ਜਿਵੇਂ ਡੀਫਰੋਸਟ ਹੈਗਾ ਉਹ ਤੁਸੀਂ ਆਪਣਾ ਸਾਈਡ ਵਿਊ ਮਿਰਰ 'ਚ ਵੀ ਕਰ ਸਕਦੇ ਹੋ। ਆਈਸ ਕਿਉਂਕਿ ਮੈਲਟ ਕਰਨੀ ਬਹੁਤ ਜ਼ਰੂਰੀ ਹੈ, ਵਿਜ਼ਿਬਿਲਿਟੀ ਜ਼ੀਰੋ ਹੋ ਜਾਂਦੀ ਹੈ। ਤੇ ਆਪਣੇ ਕੋਲ ਵੈਨ ਹੈਗੀ ਆ ਤੇ ਵੈਨ ਦੇ ਵਿੱਚ ਤੁਹਾਨੂੰ ਪਤਾ ਕਿ ਸਲਿੱਪ ਜ਼ਿਆਦਾ ਹੁੰਦੀ ਹੈ, ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਚਲਾਉਣਾ ਪੈਂਦਾ ਬਿਕੋਜ਼ ਇਹ ਥੋੜ੍ਹਾ ਟੋਲ ਵਹੀਕਲ ਹੁੰਦਾ ਹਨਾ। ਤੇ ਬਾਕੀ ਠੀਕ ਹੈ, ਹੌਲੀ ਹੌਲੀ ਜਿੱਦਾਂ ਜਿੱਦਾਂ ਐਕਸਪੀਰੀਅੰਸ ਹੁੰਦਾ ਬੰਦੇ ਨੂੰ ਆਪਣਾ ਪਤਾ ਲੱਗ ਜਾਂਦਾ ਕਿ ਆਈਸ 'ਤੇ ਕਿਵੇਂ ਡਰਾਈਵ ਕਰਨੀ ਆ, ਬਲੈਕ ਆਈਸ 'ਤੇ ਕਿਵੇਂ ਆਪਾਂ ਨੂੰ ਡਿਸੀਜਨ ਲੈਣਾ ਸਟੋਪਿੰਗ ਦਾ ਨਾ। ਬਾਕੀ ਵਧੀਆ ਆ, ਤੁਸੀਂ ਦੇਖ ਸਕਦੇ ਹੋ ਕਾਫੀ ਤੇਜ਼ ਮਤਲਬ ਸਨੋ ਸਟਾਰਟ ਹੋ ਚੁੱਕੀ ਆ ਪਰ ਹਜੇ ਟਾਈਮ ਹੋਇਆ ਨਹੀਂ ਆ। ਟਾਈਮ ਤੁਹਾਨੂੰ ਪ੍ਰੋਪਰ 2 ਵਜੇ ਦਿਖਾਊਂਗਾ। ਜਿਹੜਾ ਸਟੋਮ ਲਿਖਿਆ ਵਾ ਇਹ ਫਲੇਕਸ ਹੀ ਆ, ਮਤਲਬ ਇੰਨੇ ਮੋਟੇ ਹੈਵੀ ਨਹੀਂ ਹੈਗੇ ਬਟ ਠੀਕ ਹੈ, ਗੁੱਡ ਹੈ। ਪਰ ਇੰਨਾ ਆ ਜਦੋਂ ਸਨੋ ਪੈਂਦੀ ਉਦੋਂ ਜ਼ਿਆਦਾ ਠੰਡ ਨਹੀਂ ਹੁੰਦੀ, ਜਦੋਂ ਆਪਣੀ ਸਨੋ ਪੈ ਕੇ ਹਟ ਜਾਂਦੀ ਆ ਫਿਰ ਉਹ ਕੋਲਡ ਬਰੀਜ਼ ਜਿਹੜੀ ਹੁੰਦੀ ਆ ਨਾ ਉਹ ਹੁੰਦੀ ਆ ਜਿਹੜੀ ਠੰਡ ਕਰਾਉਂਦੀ ਹੈ ਐਕਚੁਅਲ 'ਚ। ਬਾਕੀ ਠੀਕ ਆ, ਆਪਾਂ ਹੁਣ FM ਲੱਗਾ ਆ ਇਹਦੇ ਤੇ ਪੰਜਾਬੀ ਆਪਣਾ ਮੂਸੇ ਵਾਲਾ ਲਾ ਕੇ ਪਾਉਂਦੇ ਆ ਤੱਕ ਤੇ ਕਰਦੇ ਆ ਕੰਮ ਤੇ ਨਾਲੇ ਇੰਜੋਏ। ਠੀਕ ਆ, ਆਪਣੀ ਕਿਰਤ ਦੀ ਰਿਸਪੈਕਟ ਕਰਿਆ ਕਰੋ ਹਨਾ। ਤੇ ਬਹੁਤ ਜ਼ਰੂਰੀ ਆ ਆਪਾਂ ਜੇ ਤੋਂ ਵੀ ਕਮਾਉਂਦੇ ਆ ਭਾਵੇਂ ਜਿਹੜਾ ਮਰਜ਼ੀ ਕੰਮ ਹੋਵੇ। ਮੈਂ ਇੱਥੇ ਨਹੀਂ, ਆਪਾਂ ਇੰਡੀਆ ਵੀ ਇਹੀ ਸੀਗਾ ਯਾਰ ਜਵਾਬੇ, ਜਿਹੜਾ ਕੰਮ ਕਰਨਾ ਆਪਾਂ ਰੀਝ ਨਾ ਕਰਨਾ ਹਨਾ ਤੇ ਵਧੀਆ ਕਰਨਾ। ਠੀਕ ਆ, ਤੇ ਇੱਥੇ ਹੁਣ ਆਪਣਾ ਨੈਕਸਟ ਸਟਾਪ ਆ ਤੇ ਆਪਾਂ ਕਰਕੇ ਫਟਾਫਟ ਨਿਕਲਦੇ ਆ। ਠੀਕ ਹੈ, ਕੰਮ ਵੀ ਜ਼ਰੂਰੀ ਆ, ਆਪਾਂ ਤੁਹਾਨੂੰ ਨਾਲ ਨਾਲ ਦਿਖਾਈ ਜਾਂਦੇ ਆ। ਲਾਈਕ ਸ਼ੇਅਰ ਸਬਸਕ੍ਰਾਈਬ ਤੇ ਸਪੋਰਟ ਕਰਨਾ ਨਾ ਭੁੱਲਿਓ ਆਪਣੇ ਭਰਾ ਨੂੰ। ਚੰਗਾ ਬਾਬਿਓ। ਤੇ ਆਪਾਂ ਨੂੰ ਨਾ ਮੈਂ ਇੱਕ ਗੱਲ ਹੋਰ ਦੱਸਣੀ ਸੀ ਸਾਰੇ ਸਰੋਤਿਆਂ ਨੂੰ ਕਿ ਆਪਾਂ ਜਦੋਂ ਮਤਲਬ ਕਿਤੇ ਵੀ ਮਤਲਬ ਸਨੋ 'ਚ ਜਾਣਾ ਹਨਾ, ਮਤਲਬ ਸਨੋ ਨਹੀਂ ਕੈਨੇਡਾ 'ਚ ਕਿਤੇ ਵੀ ਜਾਣਾ ਨਾ ਤੁਸੀਂ, ਪਰ ਜਾਣ ਤੋਂ ਪਹਿਲਾਂ ਇੱਕ ਵਾਰੀ ਆਪਣਾ ਵੈਦਰ ਜ਼ਰੂਰ ਐਪ ਚੈੱਕ ਕਰੋ। ਠੀਕ ਆ, ਕਿਉਂਕਿ ਉਹਦੇ ਤੇ ਆਪਾਂ ਪ੍ਰੀਪੇਅਰ ਹੋ ਸਕਦੇ ਹਾਂ। ਹੁਣ ਜਿਵੇਂ ਮੈਨੂੰ ਪਤਾ ਸੀ ਅੱਜ ਸਨੋ ਸਟਰੋਮ ਆ ਤੇ ਸਟਰੋਮ ਨਾ ਵੀ ਹੁੰਦਾ ਨਾ, ਆਪਾਂ ਨੂੰ ਇੰਨਾ ਪਤਾ ਸੀਗਾ ਕਿ ਹਾਂ ਵੀ ਸਨੋ ਪੈਣੀ ਆ ਮਾੜੀ ਮੋਟੀ, ਫੇਰ ਵੀ ਆਪਾਂ ਪ੍ਰੀਪੇਅਰ ਹੋ ਕੇ ਜਾਈਏ ਕਿਉਂਕਿ ਵਾਟਰਪ੍ਰੂਫ ਪਜਾਮੇ ਤੇ ਵਾਟਰਪ੍ਰੂਫ ਹੀ ਆਪਣਾ ਜੈਕਟ, ਵਾਟਰਪ੍ਰੂਫ ਆਪਣੇ ਗਲਵਸ, ਇਹ ਸਾਰੀ ਚੀਜ਼ਾਂ ਬਹੁਤ ਜ਼ਰੂਰੀ ਹੈ। ਇੱਥੇ ਅੰਬਰੇਲਾ ਨਹੀਂ ਚੱਲਦਾ, ਮੈਂ ਐਵੇਂ ਕਹੀ ਜਾਵਾਂ ਕਿ ਤੁਸੀਂ ਅੰਬਰੇਲਾ ਲੈ ਕੇ ਚੱਲੋ, ਕੋਈ ਫਾਇਦਾ ਨਹੀਂ ਅੰਬਰੇਲਾ ਦਾ। ਬਟ ਬਹੁਤ ਵਧੀਆ ਵੈਦਰ ਆ। ਹੁਣ ਸਾਰੀ ਗੱਡੀਆਂ ਸਲੋ ਚੱਲਣੀਆਂ ਤੇ ਆਪਣੀ ਆਪਣੀ ਲੇਨ 'ਚ ਚੱਲਣੀਆਂ ਕਿਉਂਕਿ ਜਿਹਨੇ ਲੇਨ ਤੋੜੀ ਉਹਦਾ ਹੋ ਜਾਣਾ ਕੰਮ ਖਰਾਬ ਤੇ ਉਹਦੀ ਫਿਰ ਇੰਸ਼ੋਰੈਂਸ ਤੁਹਾਨੂੰ ਪਤਾ ਹੀ ਆ ਰੱਬ ਦੇ ਭਰੋਸੇ ਜਾਊਗੀ। ਤੇ ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਹੀ ਚਿੱਟਾ ਚਿੱਟਾ ਹੋ ਗਿਆ, ਆਪਣਾ ਸਾਰਾ ਡਾਨਿਆ ਸਿਸਟਮ। ਤੇ ਆ ਨਜ਼ਾਰੇਦਾਰ ਤੁਸੀਂ ਦੇਖੋ, ਸਪੀਡ ਨਾਲ ਹੋ ਗਈ ਆ ਸ਼ੁਰੂ ਤੇ ਸੜਕਾਂ ਤੁਸੀਂ ਦੇਖ ਲਓ ਆਪਣਾ ਹੋ ਗਈ ਆ ਜਿਹੜੀ ਸਲਿੱਪ ਹੋਣੀ ਸ਼ੁਰੂ ਹੋ ਜਾਂਦੀ ਨਾ ਗੱਡੀ, ਕਿਉਂਕਿ ਆਪਣੇ ਜਿਹੜੇ ਟਾਇਰ ਆ ਛੇਤੀ ਘਸ ਜਾਂਦੇ ਆ, ਵੈਨਾਂ ਦੇ ਡੇਲੀ ਡਿਲੀਵਰੀ ਹੁੰਦੀ ਆ ਤੇ ਇਸ ਕਰਕੇ ਆਪਾਂ ਵਧੀਆ ਆਪਣਾ ਕਰਦੇ ਆ ਕੰਮ। ਤੇ ਚਲੋ ਮੈਂ ਕਰਦਾ ਯਾਰ ਕੰਮ ਹਨਾ, ਕਿਉਂਕਿ ਗੱਲਾਂ ਵੀ ਜ਼ਰੂਰੀ ਹੈ ਕੰਮ ਵੀ ਜ਼ਰੂਰੀ ਆ। ਓਕੇ, ਮਿਲਦੇ ਆ ਲਓ ਵੀ ਮਿੱਤਰੋ, ਕੰਮ ਠਸਾ ਠਸ ਹੋ ਚੁੱਕਿਆ। ਮੈਂ ਕਹਿੰਦੇ ਆ ਨਜ਼ਾਰੇਦਾਰ ਕੰਮ ਹੋ ਚੁੱਕਾ ਸਿਰਾ। ਹਾਂ, ਜਿੱਥੇ ਫੁੱਟ ਸਟੈਪ ਦੇਖ ਸਕਦੇ ਹੋ ਚੁੱਕੀ ਆ ਮੇਰੇ ਹਿਸਾਬ ਨਾਲ 2 ਸੈਂਟੀਮੀਟਰ।
ਵੀ ਮਿੱਤਰੋ, ਸਾਰਾ ਕੁਝ ਚਿੱਟਾ ਹੀ ਆ। ਮੈਂ ਕਹਿੰਦਾ ਇੱਥੇ ਸਾਰੇ ਲੋਨ ਹੁੰਦੇ ਸੀ ਜਿੱਥੇ ਆਪਾਂ ਤੁਰ ਕੇ ਡਿਲੀਵਰੀ ਕਰੀਦੀ ਸੀ। ਹੁਣ ਮਤਲਬ ਸਾਰਾ ਕੁਝ ਚਿੱਟਾ ਹੀ ਆ। ਤੁਸੀਂ ਕੁਝ ਵੀ ਕਿਤੇ ਵੀ, ਸਾਰੀਆਂ ਗੱਡੀਆਂ ਸਲੋ ਹੋ ਗਈਆਂ ਹੁਣ। ਆਰਾਮ ਆਰਾਮ ਨਾਲ ਜਾਣੀਆਂ ਕਿਉਂਕਿ ਸਲਿੱਪ ਬਹੁਤ ਕਰਨ ਡੇ ਆ। ਸਿਰਾ ਕੰਮ ਆ ਸਾਰਾ ਕੁਛ। ਕਰੋ ਚੈੱਕ ਹੁਣ ਮਿੱਤਰੋ, ਕਿਹਾ ਸੀ ਨਾ 2 ਵਜੇ ਪੈ ਜਾਣੀ ਆ, ਹੁਣ 2:30 ਵੱਜ ਗਏ। ਆ ਮੇਰਾ ਪੂਰਾ ਫੀਟ ਦੇਖਿਓ ਤੁਸੀਂ, ਸਾਰਾ ਸਨੋ ਜਿਹਾ ਐ ਨਜ਼ਾਰੇਦਾਰ। ਆ ਸਾਈਡ ਵਾਕ ਦਿਖਦੀ, ਕੁਝ ਦਿਖਦਾ ਹੁਣ ਕਿੱਥੇ ਸੜਕਾਂ ਨੇ ਕਿੱਥੇ ਪੱਟੀਆਂ ਨੇ। ਕਰੋ ਹੁਣ, ਤਾਂ ਹੀ ਅਗਲੇ ਔਖਾ ਦਿੰਦੇ ਲਾਇਸੈਂਸ। ਉਹਨਾਂ ਨੂੰ ਪਤਾ ਵਾ ਕਿ ਬਈ ਬੰਦੇ ਨੂੰ ਮਾੜਾ ਮੋਟਾ ਬੇਸਿਕ ਪਤਾ ਹੋਊਗਾ ਤਾਂ ਹੀ ਬੰਦਾ ਡਰਾਈਵ ਕਰੂਗਾ। ਹੁਣ ਇੰਨੀ ਜਮਾ ਸਲਿੱਪ ਇੰਨੀ ਹੁੰਦੀ ਆ ਨਾ, ਪੁੱਛੋ ਨਾ ਬਈ। ਉੱਥੋਂ ਦੇਖੋ ਸਨੋ ਕਿਵੇਂ ਉੱਡਦੀ ਆ, ਹਵਾ ਤੇਜ਼ ਚੱਲਦੀ ਆ। ਤੇ ਉਹੀ ਆ ਦੇਖੋ ਟਾਇਰਾਂ ਦੇ ਨਿਸ਼ਾਨ ਕਿੰਨੇ ਮਤਲਬ ਡੂੰਘੇ ਆ। ਇਸ ਕਰਕੇ ਬਾਬਿਓ ਧਿਆਨ ਨਾਲ ਡਰਾਈਵ ਕਰਿਓ। ਡਰਾਈਵ ਸੇਫ, ਡਰਾਈਵ ਹੋਮ ਹੈ ਸੇਫ, ਬਿਲਕੁਲ ਸੇਫ। ਓਕੇ, ਨਜ਼ਾਰੇ ਲਓ ਤੁਸੀਂ ਵੀ। ਐ ਟਾਇਰ ਦੇਖੋ ਨੱਕੋ ਨੱਕੀ ਆ ਸਾਰੇ ਬਰਫ਼, ਤਾਂ ਹੀ ਵਿੰਟਰ ਟਾਇਰ ਪਾਉਂਦੇ ਆ ਇੱਥੇ। ਚਲੋ ਮਿਲਦੇ ਆ। ਬੂਟ ਦੇਖੋ ਇਹ ਤਾਂ ਹੀ ਸਨੋ ਬੂਟ ਕਹਿੰਦੇ ਆ ਇੱਥੇ। ਆਹ ਬੂਟ ਦਿਖਦਾ ਕਿਤੇ ਕਿਹੜਾ ਬੂਟ ਆ, ਚੱਕ। ਚਲੋ ਕਰੋ ਇੰਜੋਏ। ਓਕੇ। ਅੱਛਾ, ਮੈਂ ਇੱਕ ਗੱਲ ਹੋਰ ਕਹਿਣ ਲੱਗਾ ਸੀ। ਹੁਣ ਜਿਵੇਂ ਸਨੋ ਪੈਂਦੀ ਆ, ਜਦੋਂ ਆਪਣੀ ਵਿਜ਼ੀਬਿਲਟੀ ਬਿਲਕੁਲ ਰੱਖਿਆ ਕਰੋ। ਹੁਣ ਜਿਵੇਂ ਮੇਰਾ ਮਿਰਰ ਆ ਬਿਲਕੁਲ, ਮੈਨੂੰ ਕੁਛ ਵਿਜ਼ੀਬਿਲਟੀ ਨਹੀਂ ਆ, ਤਾਂ ਆਪਣਾ ਨਾਲ ਦੀ ਨਾਲ ਇਹਨੂੰ ਸਾਫ਼ ਕਰਨੇ ਆ। ਤਾਂ ਇਹਦੇ ਨਾਲ ਨਾਲ ਮੈਂ ਤੁਹਾਨੂੰ ਦਿਖਾਉਣਾ ਕਿ ਜਿਵੇਂ ਹੈਡਲਾਈਟਾਂ ਤੇ ਟੇਲ ਲਾਈਟਾਂ ਆ, ਸਾਰੀਆਂ ਤਾਂ ਸਾਫ਼ ਕਰਨੀਆਂ। ਠੀਕ ਹੈ, ਹੈਡਲਾਈਟਾਂ ਦਾ ਹੈ ਨਹੀਂ ਕਿਉਂਕਿ ਜਗਾ ਕੇ ਰੱਖੀਆਂ ਤਾਂ ਗਰਮ ਹੋਈ ਨਹੀਂ। ਹੈਲੋਜਨ ਲੈਂਪ ਆ। ਇਹ ਆਪਣੇ ਬੈਕ ਸਾਈਡ ਵੀ ਇੱਕ ਵਾਰੀ ਚੈੱਕ ਕਰ ਲੈਂਦੇ ਆ, ਕੁਛ ਜੰਮਿਆ ਤਾਂ ਨਹੀਂ ਪਰਫੈਕਟ ਆ। ਠੀਕ ਆ, ਕਿਉਂਕਿ ਇਹਦਾ ਵੀ ਚਲਾਨ ਹੁੰਦਾ। ਆਪਣੀ ਵਿਜ਼ੀਬਿਲਟੀ ਸਾਰੀ ਰੱਖਿਆ ਕਰੋ। ਤੇ ਆਪਣਾ ਦੇਖ ਰਹੇ ਹੋ ਬਰਫ਼। ਤੇ ਹੁਣ ਸਾਫ਼ ਆਪਾਂ ਕਰ ਲਏ ਆ। ਪਰਲੇ ਪਾਸੇ ਵਾਲਾ ਮੈਂ ਡੀਫਰੋਸਟ ਤੇ ਲਾਤਾ, ਤੇ ਉਹ ਹੋ ਜਾਣਾ 2 ਮਿੰਟਾਂ ਤੱਕ। ਤੇ ਮੈਂ ਜ਼ਰੂਰੀ ਦੱਸਣਾ ਸੀ, ਇਸ ਕਰਕੇ ਮੈਂ ਕਿਹਾ ਦੱਸ ਕੇ ਫੇਰ ਤੁਰਦਾ। ਤੇ ਓਕੇ ਚਲੋ ਮਿਲਦੇ ਆ। ਆਹ ਦੇਖੋ ਹੁਣ ਸਾਰਾ ਇਹ ਸਲੱਸ਼ ਬਣ ਗਿਆ। ਹੁਣ ਇਹ ਸਾਰਾ ਸਲਿੱਪ ਕਰਾਉਣਾ ਇਹਨੇ। ਇਹ ਤੇ ਬਹੁਤ ਹੀ ਜ਼ਿਆਦਾ ਧਿਆਨ ਨਾਲ ਹਨਾ, ਲੇਨਾਂ ਦਿਖਦੀਆਂ ਨਹੀਂ, ਤੇ ਇਸ ਕਰਕੇ ਆਪਣੀ ਲੇਨ ਕੋਸ਼ਿਸ਼ ਕਰਨੀ, ਆਪਣੀ ਲੇਨ 'ਚ ਹੀ ਰਹਿਣਾ। ਠੀਕ ਹੈ, ਬਹੁਤ ਧਿਆਨ ਨਾਲ। ਹੁਣ ਮੈਂ ਦੱਸਣਾ ਸੀ, ਜਿਵੇਂ ਆਪਣਾ ਹੁਣ ਸ਼ਾਮ ਪੈ ਗਈ ਹੈ ਨਾ, ਟੈਂਪਰੇਚਰ ਡਰੋਪ ਹੋਣਾ। ਤੇ ਆ ਜਿੱਥੇ ਜਿੱਥੇ ਤੁਸੀਂ ਦੇਖ ਰਹੇ ਹੋ ਨਾ ਟਾਇਰ ਨਿਕਲਿਆ, ਇਹਨੂੰ ਇਹ ਹੁਣ ਕਾਰਨ ਬਣਦਾ ਜਿਹੜਾ ਬਲੈਕ ਆਈਸ ਦਾ। ਕਿਉਂਕਿ ਚੱਕੀ ਹੈ ਨਹੀਂ ਕਿਸੇ ਨੇ, ਨਾ ਸੋਲਟ ਸੀਗਾ ਹੈ ਨਾ। ਪਰ ਆਹ ਦੇਖੋ ਤੁਸੀਂ ਜਵਾਕ ਇੰਜੋਏ ਕਰਦੇ ਹੈ ਨਾ, ਕਿਉਂਕਿ ਇਹਨਾਂ ਨੇ ਹੁਣ ਸਨੋਮੈਨ ਬਣਾਉਣਾ। ਇਹ ਤਾਂ ਬਹੁਤ ਖੁਸ਼ ਹੁੰਦੇ ਸਨੋ ਨੂੰ, ਆਪਣੇ ਕੰਮ ਵਾਲੇ ਬੰਦੇ ਹੀ ਤੰਗ ਹੁੰਦੇ ਆ। ਬਟ ਵਧੀਆ ਇੰਜੋਏ ਕਰਿਆ ਕਰੋ। ਠੀਕ ਹੈ, ਆਈ ਹੋਪ। ਹੁਣ ਬਲੌਗ ਨੂੰ ਇੱਥੇ ਐਂਡ ਕਰਦੇ ਹਾਂ, ਬਸ ਮੇਰਾ ਵੀ ਲਾਸਟ ਹੀ ਸਟੋਪ ਸੀ। ਤੇ ਬਾਕੀ ਦੱਸਿਓ ਕਿਵੇਂ ਲੱਗਿਆ, ਇੰਜੋਏ ਕੀਰਾ ਹੈ ਨਾ, ਸਪੋਰਟ ਕਰਿਓ ਯਾਰ। ਠੀਕ ਆ, ਓਕੇ। ਇੰਜੋਏ ਕਰੋ, ਫਨ ਕਰੋ। ਓਕੇ।